पंजाब में आई बाढ़ जैसी स्थिति के दौरान गांव में किसानों की फसलों और घरों और जानवरों सहित घरेलू सामान को बड़े पैमाने पर नुकसान हुआ था, जिसके कारण पंजाब सरकार ने मुआवजा जारी किया है और लोगों से बात की है, लेकिन लोगों को मुआवजा ना मिलने के कारण बाढ़ प्रभावित किसान संघर्ष समिति अब पंजाब सरकार के खिलाफ विरोध प्रदर्शन कर रहे हैं। ਮੇਰਾ ਨਾਮ ਜਸਵੀਰ ਸਿੰਘ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਮੈਂ ਕਹਿਣਾ ਚਾਹੁੰਦਾ ਜੀ, ਜੋ ਪਿਛਲੇ ਦਿਨੀ ਪੰਜਾਬ ਦੇ ਅੰਦਰ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਸ ਦੇ ਵਿੱਚ ਸਾਡੇ ਜਿਹੜੇ 2% ਪੰਜਾਬ ਦੇ ਕਿਸਾਨ ਨੇ, ਉਹਨਾਂ ਦੀ ਬੁਰੀ ਤਰ੍ਹਾਂ ਤਬਾਹੀ ਹੋਈ ਸੀ, ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ, ਜ਼ਮੀਨਾਂ ਢਹਿ ਗਈਆਂ, ਮਕਾਨ ਰੁੜ ਗਏ, ਪਸ਼ੂ ਰੁੜ ਗਏ, ਕਈਆਂ ਦੇ ਤੇ ਜਿਹੜੇ ਬਿਸਤਰ ਭਾਂਡੇ ਸਭ ਰੁੜ ਗਏ ਸੀ। ਪਰ ਅਫਸੋਸ, ਅਸੀਂ ਬੜੀਆਂ ਦਰਦਾਂ ਦੀਆਂ ਠੋਕਰਾਂ ਖਾਧੀਆਂ। ਅੱਗੇ ਸਾਨੂੰ ਪਿਛਲੀਆਂ ਸਰਕਾਰਾਂ ਜਿਹੜੀਆਂ 12,000 ਰੁਪਇਆ ਦਿੰਦੀਆਂ ਸੀ, ਅੱਜ ਇਹ ਸਰਕਾਰ ਨੇ ਸਾਡੇ ਨਾਲ ਬੜਾ ਚੋਖਾ ਮਜ਼ਾਕ ਕੀਤਾ, ਜਿੱਥੇ ਭਗਵੰਤ ਮਾਨ ਜੀ ਕਹਿੰਦੇ ਸਨ ਵੀ ਅਸੀਂ 20,000 ਬਿਨਾਂ ਗਰਦੌਰੀ ਤੋਂ ਦੇਵਾਂਗੇ। ਪਰ ਅਫਸੋਸ, 6 ਮਹੀਨੇ ਬੀਤ ਜਾਣ ਦੇ ਬਾਵਜੂਦ ਸਾਨੂੰ ਮਿਲਿਆ ਝੋਨੇ ਦੀ ਲਵਾਈ 6,800 ਰੁਪਇਆ, ਜਿਹੜਾ 25% ਸਾਡੇ 3 ਜ਼ਿਲ੍ਹਿਆਂ 'ਚ ਅੱਜ ਤੱਕ ਨਹੀਂ ਮਿਲਿਆ। ਕਿਸਾਨ ਰੋਂਦੇ ਪਏ ਨੇ, ਕਿਸਾਨਾਂ ਦਾ ਇੰਨੀ ਮਾੜੀ ਹਾਲਾਤ ਨੇ, ਕਈਆਂ ਦੀਆਂ ਕਣਕਾਂ ਨਹੀਂ ਬੀਜੀਆਂ ਗਈਆਂ, ਕਈਆਂ ਦੇ ਮਿਲਣ ਦਾ ਮੌਕਾ ਮਿਲਿਆ, ਆਪਦੇ ਮਕਾਨ ਡਿੱਗੇ ਹੋਏ ਨੇ, ਉਸੇ ਤਰ੍ਹਾਂ ਅਜੇ ਤਰਪਾਈਆਂ ਪਾਈਆਂ ਗਈਆਂ ਮਕਾਨਾਂ ਵਾਸਤੇ। ਅਸੀਂ ਥਰ ਦੀਆਂ ਠੋਕਰਾਂ ਖਾ ਕੇ ਅੱਕ ਹਾਰ ਕੇ ਅਸੀਂ ਇੱਕ ਕਮੇਟੀ ਤਿਆਰ ਕੀਤੀ, ਜਥੇਬੰਦੀ ਤਿਆਰ ਕੀਤੀ ਹੜ੍ਹ ਪੀੜਤ, ਜਿਹਦੇ ਤਹਿਤ ਅਸੀਂ 3 ਜ਼ਿਲ੍ਹਿਆਂ ਦੇ ਵਿੱਚ ਆਪਦੀਆਂ ਕਮੇਟੀਆਂ ਸਾਰੀਆਂ ਕਾਇਮ ਕਰ ਚੁੱਕੇ ਹਾਂ ਔਰ ਸਾਰੇ ਕਿਸਾਨੀ ਹੜ੍ਹ ਪੀੜਤ ਕਿਸਾਨ ਇਕੱਠੇ ਹੋ ਚੁੱਕੇ ਨੇ। ਔਰ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 5 ਤਰੀਕ ਨੂੰ ਹਰੀ ਕੇ ਪੱਤਨ ਦਾਣਾ ਮੰਡੀ ਵਿਖੇ ਵੱਡਾ ਇਕੱਠ ਕਰਕੇ ਸਰਕਾਰ ਨੂੰ ਦੱਸ ਦਿਆਂਗੇ ਵੀ ਸਾਡੇ ਨਾਲ ਕਿਉਂ ਮਜ਼ਾਕ ਕੀਤਾ ਗਿਆ। ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਦੇਵਾਂਗਾ, ਮੁਰਗੀ ਦੇ ਦੇਵਾਂਗਾ, ਉਹ ਹੈਗਾ ਸੀ। ਆਹ ਸਾਡੇ ਕੋਲ ਇੱਕ ਨੋਟੀਫਿਕੇਸ਼ਨ ਵੀ ਹੈਗਾ ਸਰਕਾਰ ਦਾ, ਜੋ ਸੈਂਟਰ ਗੌਰਮੈਂਟ ਵੱਲੋਂ ਇੱਕ ਪਾਸ ਨੋਟੀਫਿਕੇਸ਼ਨ ਹੁੰਦਾ, ਜਿਹਦੇ ਤਹਿਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਹੁੰਦਾ ਹੈ। ਉਹਦੇ ਤਹਿਤ ਉਹ ਮੁੱਖ ਮੰਤਰੀ ਬੋਲ ਗਿਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਫਸਲ ਦਾ ਮੁਆਵਜ਼ਾ